ਸਾਰੇ ਵੀਰ ਭਰਾ ਉਮੀਦ ਕਰਦਾ ਸਾਰੇ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਕਨੇਡਾ ਦੇ ਵਿੱਚ ਵੱਡਾ ਟੂਰਨਾਮੈਂਟ, ਇੱਕ ਆਪਾਂ ਵਰਲਡ ਕਬੱਡੀ ਕੱਪ ਕਹਿ ਸਕਦੇ ਹਾਂ ਕਨੇਡਾ ਦੇ ਵਿੱਚ ਵੱਡਾ ਟੂਰਨਾਮੈਂਟ ਹੋਣਾ, ਉਸਦੇ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਕਿਉਂਕਿ ਵੱਡਾ ਕੱਪ ਆ ਜੋ ਹੈ ਆਪਣੇ ਦੇਸ਼ਾਂ ਦੀਆਂ ਟੀਮਾਂ 6 ਜੋ ਹੈ ਹਿੱਸਾ ਲੈਣਗੀਆਂ ਵਰਲਡ ਕਬੱਡੀ ਕੱਪ ਕਨੇਡਾ ਦਾ ਕਹਿ ਸਕਦੇ ਹਾਂ। ਉੱਥੋਂ ਵੀ ਦੇਖਣ ਵਾਲਾ ਹੋਊਗਾ ਕਿ ਕਿਹੜਾ ਬੈਸਟ ਬਣਨਾ, ਕਿਉਂਕਿ ਕਰੋੜਾਂ ਦੇ ਜੋ ਹੈ ਰੁਪਏ ਇਨਾਮ ਲੱਗਦੇ ਆ, ਰੇਡਾਂ ਜੱਫਿਆਂ 'ਤੇ ਵੀ ਵੱਡੇ ਇਨਾਮ ਲਗਾਏ ਜਾਂਦੇ ਆ, ਪਲੇਅਰ ਵੀ ਚੋਟੀ ਦੇ ਖੇਡਦੇ ਆ ਜੋ 6 ਟੀਮਾਂ ਖੇਡਣਗੀਆਂ। ਉਹਨਾਂ ਦੀ ਗੱਲ ਕਰੀਏ ਤਾਂ ਕਨੇਡਾ ਦੀ ਟੀਮ 2 ਟੀਮਾਂ ਕਨੇਡਾ ਦੀਆਂ ਹੋਣਗੀਆਂ, UK ਦੀ ਟੀਮ ਬਣ ਜਾ ਰਹੀ ਆ ਅਤੇ USA ਦੀ ਟੀਮ, ਅਤੇ ਇੱਕ ਜੋ ਹੈ ਪਾਕਿਸਤਾਨ ਅਤੇ ਇੰਡੀਆ ਦੀਆਂ ਦੋਨੇ ਟੀਮਾਂ ਇਹ ਖੇਡਣਗੀਆਂ। ਪਾਕਿਸਤਾਨ ਵਾਲੇ ਵੀ ਚੋਟੀ ਦੇ ਪਲੇਅਰ, ਇੰਡੀਆ ਵਾਲੇ ਵੀ ਵੱਡੇ ਪਲੇਅਰ ਖੇਡਣਗੇ, ਅਤੇ ਦੇਖਣ ਵਾਲਾ ਹੋਊਗਾ ਕਿ ਕਿਹੜਾ ਜੋ ਹੈ ਜਿੱਤੂਗਾ ਕਨੇਡਾ ਦਾ ਵਰਲਡ ਕਬੱਡੀ ਕੱਪ। ਕਹੀਏ ਆਪਾਂ ਤਾਂ ਵੱਡੇ ਸਟਾਰਾਂ ਦੇ ਨਾਲ ਇੱਥੇ ਜੋ ਹੈ ਵੱਡੇ ਮੈਚ ਹੋਣੇ ਆ। ਤੁਹਾਨੂੰ ਵੱਡੀ ਜਾਣਕਾਰੀ ਹੈ ਕਨੇਡਾ ਦੇ ਟੂਰਨਾਮੈਂਟ ਵਰਲਡ ਕੱਪ ਬਾਰੇ ਦੱਸਣੀ ਸੀਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਅਤੇ ਘੰਟੀ ਵਾਲਾ ਬਟਨ ਜ਼ਰੂਰ ਨੱਪਣਾ ਨਾ ਭੁੱਲਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੋ, ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ 'ਚ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਧੰਨਵਾਦ।